ਅਸਲਾਮ ਵਾਲੇਕੁਮ ਮਾਰ ਸਾਹਿਬ। ਵਾਲੇਕੁਮ ਸਲਾਮ ਮਾਰ ਸਾਹਿਬ, ਤਬੀਅਤ ਠੀਕ ਹੈ ਜੀ? ਠੀਕ, ਹੋਰ ਬਾਓ? ਬਸ ਬੈਠੇ ਆ। ਹੋਰ ਖੈਰੇ? ਕਿਵੇਂ ਕਿਵੇਂ ਆਉਣ ਹੋਇਆ? ਮਾਰ ਸਾਹਿਬ ਬੜੇ ਥੋੜੀ ਆਇਆ ਜੀ। ਮਾਰ ਸਾਹਿਬ ਤਾਂ ਇੱਧਰ ਆਇਆ ਨੂੰ, ਕੋਈ ਨੌਕਰੀ ਸ਼ੌਕਰੀ ਦੇ ਮੈਂ ਆਉਂ ਵੇਲਾ ਵਧਾ ਮੂੰ ਆਇਓ ਤੈਨੇ ਤਾਂ ਬਸ ਇਹ ਹੋਰ ਬੰਦਾ ਕੋਈ ਨਹੀਂ ਨਜ਼ਰ ਆਇਆ। ਮਾਰ ਸਾਹਿਬ ਵੇਲਾ ਰਹਿ ਰਹਿ ਕੇ ਨਾ ਮੇਰੀ ਸ਼ਕਲ ਵੇਖ ਕੇ ਜਿਵੇਂ ਕੁੱਕੜ ਟਰ ਹੋ ਗਈ ਹੋਵੇ। ਆਇਓ ਕੁੱਕੜ ਦੇ ਬੱਚੇ ਆਏ, ਮੈਨੂੰ ਤੂੰ ਦੱਸ ਨੌਕਰੀ ਨੌਕਰੀਆਂ ਨੌਕਰੀ ਦੇਵਾਂ, ਚੱਲ ਉੱਠੀ ਚੱਲ ਉੱਠੀ ਆ ਮੋੜਾ ਦੇ ਨੌਕਰੀ ਦੇਵਾਂ, ਆ ਮੋੜ ਤੈਨੂੰ ਕੰਮ ਦੇਵਾਂ। ਜੀ ਜੀ ਮਾਰ ਸਾਹਿਬ, ਢਾਲੀ ਵੇਖਦਾ ਪਿਆ ਢਾਲੀ। ਜੀ ਮਾਰ ਸਾਹਿਬ, ਇਹਨੂੰ ਤੂੰ ਚਾਹ ਕੇ ਲੈ ਜਾਵਣਾ। ਅੱਛਾ, ਤੂੰ ਕਿਹਦੇ ਲੈ ਜਾਵਣਾ? ਪਹਿਲਾਂ ਘੱਲਿਆ ਚਾਹ ਕੇ ਇਹਨੂੰ ਆਰੇ ਤੇ ਲੈ ਜਾਵਣਾ, ਤੂੰ ਤੂੰ ਤੈਨੂੰ ਚਿਰਾ ਕੇ ਇੱਕ ਦੀ ਉਖਰਾਣੀ ਬਣਵਾ ਕੇ ਲੈ ਕੇ ਆਵਣ ਦੀ ਕਰ। ਸਹੀ ਹੈ, ਮੈਂ ਜਾਣਦਾ ਵੀ ਹਾਂ ਤੇ ਤੂੰ ਇਹ ਕਰਾ ਕੇ ਗਾਵਣ ਦੀ ਕਰ। ਮੇਰੇ ਕੋ ਕੋਈ ਮਹਿਮਾਨ ਆਵਣੇ ਤੇ ਮੈਂ ਉਹਨਾਂ ਨੂੰ ਕੋਲ ਹੋ ਲੈ ਤੇ ਤੂੰ ਮੁੜ ਆਵਣ ਦੀ ਕਰ। ਸਹੀ ਹੈ, ਠੀਕ ਹੋ ਗਿਆ ਮਾਰ ਸਾਹਿਬ। ਜਾ ਚਲੋ, ਠੀਕ ਹੈ, ਆਵਣ ਦੀ ਕਰ ਹੀ ਹੋ। ਆਹ ਢਾਲੀ, ਇਹ ਤਾਂ ਮੈਂ ਹੱਥ ਨਾਲ ਚਾਹ ਕੇ ਤਾਂ ਲੈ ਜਾਵਣਾ ਯਾਰ। ਅੱਛਾ ਜਾ ਸ਼ਬੂਆ, ਇਹ ਚਾਹ ਕੇ ਲੈ ਜਾਵਾਂ ਆ ਰਹੇ ਤੇ ਹੇ ਭੂ ਵੱਡੀ ਤੇ। ਚਲੋ ਉਹ ਸੁੱਕ ਰਹੇ ਨਾ ਜੀ, ਲਾ ਵੇਨਾ ਇਹਨੂੰ ਆ ਰਹੇ ਤੇ ਚੀ ਰਹਿਣਾ। ਓਹੋ ਮਾਂ ਉੱਤਾਂ ਮਾਰ ਸਾਹਿਬ ਵੀ ਅਕਸ ਪਤਾ ਨੀ ਕਿਹਦੇ ਵਗ ਗਿਆ ਛੂਆ, ਰੁਖਰਾ ਨੀ ਚਿਰਾ ਬਣ ਗਿਆ ਆਈ ਤੇ ਬਣਵਾ ਕੇ ਹਜ ਆਇਆ ਹੀ ਨਹੀਂ ਹੈ। ਓਏ ਹਾਲ ਓ, ਮੈਂ ਮਰ ਗਿਆ ਤੇ ਭੂ ਵਸਣੀ ਹੈ ਤੇ ਚਮਦੀ ਵੀ ਨਹੀਂ ਹੈ। ਮੈਂ ਤੇ ਅੱਗੇ ਹੋਲ ਗਈ ਹੋ ਸੀ। ਨੌਕਰੀ ਦਾ ਸਵਾਲ ਹੈ ਹੁਣ, ਕਿਵੇਂ ਨਾ ਕਿਵੇਂ ਚਾਹ ਕੇ ਲਾ ਹੀ ਜਾਵਣਾ, ਮੋੜ ਦੁਬਾਰਾ ਹੱਥ ਪਾ ਕੇ ਵੇਣਾ। ਹਾਂ ਨਹੀਂ ਚਾਹੁੰਦੇ ਜੀ ਜੀ ਕਿਤੇ ਆਏ ਮਾਰ ਸਾਹਿਬ ਆਖਿਆ ਚਾਹ ਕੇ ਤੇ ਆਰੇ ਤੇ ਲਾਇ ਵਾਂਜ ਕਿਹੜੇ ਆਰੇ ਤੇ ਆ ਰਹਾ ਇੱਥੇ ਮੋੜ ਚ? ਮੋੜ ਚ ਤੇ ਕਿਹੜੇ ਮਾਰ ਆਖੀਏ ਤੋੜ ਮੇਰੇ ਨਾਲ ਆਇਆ ਉਸ ਮੈਨੂੰ ਆਖੀ ਢਾਲੀ ਮੇਰੀ ਹੈ, ਤੂੰ ਚਾਹ ਕੇ ਲਾ ਮੈਂ ਤੂੰ ਆਣਾ ਮੇਰੀ ਹੈ, ਅੱਖਾਂ ਦਾ ਇਲਾਜ ਕਰਾ ਯਾਰ। ਮੌਲਵੀ ਆਈ? ਹਾਂ ਮੌਲਵੀ। ਓਏ ਉਹ ਤਾਂ ਰਾਤੀ ਮੇਰੇ ਕੋਲ ਆਇਆ ਹੋਇਆ ਪਰਾਣਾ, ਉਹ ਮੌਲਵੀ ਮੋਟਾ ਜੀ ਆ। ਹਾਂ ਹਾਂ, ਉਹਦਾ ਅਗਲੂ ਫਾਰੇ ਕੇ ਯਾਰ ਉਹ ਕਿਹਾ ਹੈ ਹੁਣ ਹੀ ਕਾਰ ਮੰਗਾ। ਕੋਈ ਨਹੀਂ ਮਾਰ ਸਾਹਿਬ, ਅੱਲਾ ਬੰਦਿਆ ਬਿਰਾਦਰੀ। ਉਹ ਗਾਲ ਸੁਣ ਬਿਰਾਦਰੀ ਦਾ, ਗਾਲ ਸੁਣ, ਇਹ ਟਾਲੀ ਹੈ ਮੇਰੀ ਤੇ ਤੂੰ ਸੇਰ ਲੈ ਜਾ ਵੰਜਣ ਵਾਲੀ ਕਾਰ। ਮਾਰ ਸਾਹਿਬ ਮੈਨੂੰ ਉਹ ਆਖ ਕੇ ਗਿਆ ਯਾਰ, ਕਿਵੇਂ ਤੂੰ ਮੈਨੂੰ ਗੱਲ? ਓਏ ਆਖ ਕੇ ਗਿਆ ਮੈਂ ਨੌਕਰੀ ਉਸ ਕੋਈ ਨਹੀਂ ਦੇਵਣੀ, ਮੈਨੂੰ ਬਜਾ ਛੋੜਨ ਉਸ। ਤੈਨੂੰ ਆਖਿਆ ਤੂੰ ਨੌਕਰੀ ਨਹੀਂ ਦੇਵਣੀ? ਉਸ ਮੈਨੂੰ ਆਖਿਆ ਨੌਕਰੀ ਦੇਂਦੇ ਸੈ ਢਾਲੀ ਚਾਲਾ ਤੇ ਚਿਆ ਕੇ ਚਿਰਾ ਕੇ ਉਖਰਾਣੀ ਬਣਾ ਕੇ ਮੈਂ ਇਧਰ ਲਾਇਆ। ਅੱਛਾ, ਉਹ ਨੌਕਰੀ ਦੇ ਸਾਂ? ਉਹਦਾ ਮਤਲਬ ਹੈ ਤੇਰੀ ਨੌਕਰੀ ਦਾ ਸਵਾਲ ਹੈ? ਜੀ ਹਾਂ ਜੀ ਹਾਂ ਜੀ ਹਾਂ ਜੀ, ਨੌਕਰੀ ਦਾ ਤੇਰੀ ਦਾ ਸਵਾਲ ਹੈ ਤਾਂ ਮੋੜ ਮੈਂ ਕੀ ਕਰਾਂ ਦੱਸ? ਜਿਵੇਂ ਮਾਰ ਸਾਹਿਬ ਤੁਹਾਡਾ ਹੁਕਮ ਹੋਣਾ ਜੀ। ਮਾਰ ਸਾਹਿਬ ਮੈਂ ਮਾਰ ਕੋਈ ਨਹੀਂ ਹੈ, ਮੈਂ ਹਾਂ ਕੋਮੀ ਜੁਲਾਇਆ। ਅੱਛਾ, ਮਾਰ ਮੂਰ ਅਸੀਂ ਕੋਈ ਨਹੀਂ, ਅਸੀਂ ਮੁਸੱਲੀ ਸਾਡਾ ਹੀ। ਚਲੋ ਮੈਂ ਮਾਰ ਨੂੰ ਲਾ ਜਾਂਦਾ। ਦੋਰ ਦੋਰ, ਓਕੇ ਗਾਲ ਸੁਣ ਮੇਰੀ ਜੀ। ਹਾਂ ਆ ਉਰਾ ਦੇ, ਉਰਾ ਦੇ ਮੈਂ ਨਾ ਤੂੰ ਮੇਰੇ ਖੋਲ ਹੈ ਨਹੀਂ।
ਲੱਕੜ ਮੇਰੀ ਤੇ ਤੂੰ ਚੁੱਪ ਕਰਕੇ ਨਿਕਲਣ ਵਾਲੀ ਕਰ ਜਾ ਸਾਹਿਬ ਮੈਨੂੰ ਅਸਾਂ ਕਹੀ ਨੌਕਰੀ ਦੇ ਮਾਇਆ ਨਾ ਮੈਨੂੰ ਮਾਰਨਾ ਸਾਹਿਬ ਮੈਂ ਹੁਣ ਨਾ ਲੈ ਜਾਵਾਂ ਨਾ ਤੇ ਮੈਨੂੰ ਨੌਕਰੀ ਕੋਈ ਦੇਣੀ ਅੱਗੇ ਬਾਜ ਬਾਜ ਕੇ ਮੇਰਾ ਮੂੰਹ ਕੱਟਰ ਹੋ ਗਿਆ ਮੇਰੇ ਪਰ ਹੋ ਜਾਈ ਬਦਕ ਵਰਗਾ ਤੂੰ ਜਾਵਣ ਵਾਲ ਕਰੇ ਲੱਕੜ ਮੇਰੀ ਏ ਬਾਜ ਹਾਂ ਸਾਹਿਬ ਮੈਂ ਲੱਕੜ ਚਾ ਕੇ ਲੈ ਜਾਵਾਂ ਕਿਵੇਂ ਲੈ ਜਾ ਕਿਹੜਾ ਕੰਮ ਹੈ ਯਾਰ ਤੂੰ ਹੱਥ ਲਾ ਕੇ ਦਿਖਾ ਐ ਮੈਂ ਲੈਂਦਾ ਪਿਆ ਹੱਥ ਇਹ ਆ ਇਹ ਮਿੱਤਰ ਲੈ ਗਿਆ ਓ ਬਾਜ ਯਾ ਖੰਜ਼ੀਰ ਆ ਇੰਨੇ ਮਾਰ ਬਣਿਆ ਵਦੇ ਪਤਾ ਨਹੀਂ ਕੌਣ ਆਈ ਤੂੰ ਚਾ ਕੇ ਵਦਾਈ ਜਣੇ ਆ ਲੱਕੜ ਲਾ ਜਣੇ ਬੋਲ ਜਣੇ ਕਿੱਕੜ ਵਰਗਾ ਮੂੰਹ ਹੋ ਗਿਆ ਉਹ ਮੇਰੇ ਪਰ ਕਿਵੇਂ ਮੂੰਹ ਹੋ ਵੰਨੀ ਮੇਰੀ ਲੱਕੜ ਹੈ ਜਣ ਚਾਈ ਜਾਓ ਮਾਰ ਨਹੀਂ ਇੱਥੇ ਵੀ ਆਈ ਮੇਰੇ ਬੈਠਾ ਕਿ ਮੈਂ ਆ ਲਈ ਗਿਆ ਵੇਖਾਂ ਤਾਂ ਸਹੀ ਵੀ ਆ ਕਿਹੜੇ ਪਾਸੇ ਖੰਜ਼ੀਰ ਓ ਬਾਈਆ ਬਾਈ ਓਏ ਆ ਕੀ ਹਾਲ ਏ ਇਹ ਤੁਮਾਰ ਰਜਾ ਬੈਠਾ ਕਿਦੇ ਗਿਆ ਮੈਨੂੰ ਕਿਹਾ ਪਤਾ ਤੁਹਾਨੂੰ ਪਤਾ ਹੋਇਆ ਕਿਦੂ ਆਇਆ ਤੁਹਾਡੀ ਬੈਠਾ ਇੱਥੇ ਤੁਹਾਡੀ ਮੰਜੀ ਤੇ ਬੈਠਾ ਆਈ ਨੌਕਰੀ ਦੇਣਾ ਮੇਰੀ ਢਾਲੀ ਚਾਹ ਕੇ ਤੇ ਉਸ ਬਾਅਦ ਲਾਇਆ ਕਿਸੇ ਰਹਿੰਦਾ ਚਿਰਾ ਕੇ ਤੇ ਪਾਣੀ ਬਣਵਾ ਕੇ ਲਾਇਆ ਉਹ ਬਾਊਆ ਜੀ ਜੀ ਉਹ ਤਾਂ ਸਾਡਾ ਰਾਤ ਦਾ ਪੁਰਾਣਾ ਆਈ ਉਹ ਬਾਊ ਉਸ ਮੈਨੂੰ ਆਖੇ ਢਾਲੀ ਚਾਹ ਤੇ ਮੈਂ ਢਾਲੀ ਚਾਵਣ ਗਿਆ ਅੱਗੂ ਤੂੰ ਨਾ ਮੈਨੂੰ ਕੁੱਟਿਆ ਤੇ ਇਤਨਾ ਕੁੱਟਿਆ ਛੱਡ ਗੱਲਾਂ ਦੇ ਵਾਹ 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 ਯਾਰ ਤੁਹਾਡਾ ਤਾਂ ਪੁਰਾਣ ਹੋ ਗਿਆ ਤਾਂ ਮੈਨੂੰ ਕੁਟਾ ਕੇ ਤਾਂ ਨਾ ਜਾ ਵਿਆ ਆਈ ਹਾਂ ਉਹ ਮੈਨੂੰ ਆਖੇ ਨੌਕਰੀ ਦੇ ਸਾਂ ਏ ਜੀ ਆ ਸਹੀ ਹੈ ਉਹ ਤਾਂ ਸਿਆਲਕੋਟ ਚ ਆਇਆ ਤੇ ਸਿਆਲਕੋਟ ਵਾਪਸ ਵਗ ਗਿਆ ਹਾਂ ਆ